सियासत व्यापार खेडां ते फिल्म जगत दे नाल देश दुनिया दी हर वड्डी खबर दे लई हुणे डाउनलोड करो देश दी नंबर वन न्यूज ऐप दैनिक सवेरा टाइम्स। करीब छे महीने पहला श्रोमणी अकाली दल के प्रधान सुखबीर सिंह बादल के खिलाफ टकसाली लीडर ने एक मुहिम शुरू की। पहली आवाज चक्की रणजीत सिंह ब्रह्मपुर उन्होंने उन्होंने कहा कि श्रोमणी अकाली दल के सिद्धांत उस तरीके दे नहीं रहे क्योंकि जो सुखबीर सिंह बादल है वह उस तरीके सिद्धांतों नहीं अपना रहे जिस तरीके श्रोमणी अकाली दल के सिद्धांत सन। आवाज चकन तो बाद बहुत सारे टकसाली लीडर उन्होंने नाल आए। उस तो बाद अज स्थिति इस तरीके की बन गई है कि अज कुछ लीडर रणजीत सिंह ब्रह्मपुरा हरां तो मुख मोड़ चुके ने। सुखदेव सिंह ढींडसा जो कि टकसाली लीडर ने उन्होंने नाल जाके खड़े हो गए ने। यह आरोप रणजीत सिंह ब्रह्मपुरा जी ने लगाए ने साढ़े नाल ने इन्होंने गल करते हैं। ब्रह्मपुरा जी जिस तरीके लगातार तुम भी बहुत सारे आरोप लगाए इस तो अलावा सुखदेव सिंह ढींडसा जी ने बहुत सारे आरोप लगाए सच्चाई की है असल च गलबात की हुई है पंजाब के लोगों ने गल जिस तरीके कहा कि पिठ च छुरा थोपिया मेरे हाँ। चीज सेवा सिंह सेखवा जो कि कल तक थोड़े नाल सी 7 तरीक की मीटिंग हुई उस तो बाद वो थोड़े नाल नहीं दिखे वीर दविंदर सिंह जी दे भी हाँ प्रधान बन जो तो कम चलाओ मेनू तो दस नवी पार्टी बना लगे उन्हें बना ली जेडे शेखवा साहब गए दो बंदे गए थे उन्होंने मरा गए तेरे जीवन तेरे साथ उठे जाके सरो पार्टी छोड़ा दे मैं ना भी छोड़ा था उधर लोग गए मारे क्योंकि तुझे पता ही नहीं लगे एक स्थिति होर साफ करो सुखदेव सिंह ढींडसा जी ने की तुहानू इह गल कही सी कि पार्टी दा स्ट्रक्चर भंग कर दो श्रोमणी अकाली दल टकसाली जिहड़ा तुसीं बनाया टकसाली जिहड़ी इह पार्टी भंग कर दो आपां इक नवीं पार्टी बनाउणी इह गल तुहानू कही सी उन्होंने इसे तरीके बिल्कुल मैनूं ढींडसा जी ने कहा भी इह श्रोमणी अकाली दल टकसाली उहदे बंदियां ने मेरे को इह गल्लां होणियां रहियां ਉਹ ਜ਼ਰੂਰ ਇਤਰਾਜ ਕਰਦੇ ਨੇ ਜੀ ਅਸੀਂ ਤਾਂ ਆਪਣੀ ਪਾਰਟੀ ਬਣਾਵਾਂਗੇ ਪ੍ਰਧਾਨ ਨੂੰ ਬਣਾਵਾਂਗੇ ਮੁੱਖ ਮੰਤਰੀ ਪਰਮਿੰਦਰ ਨੂੰ ਬਣਾਵਾਂਗੇ ਇਹੋ ਜਿਹੀਆਂ ਗੱਲਾਂ ਗੁੱਲਾਂ ਕਰਦੇ ਸੀ ਕਰਨਾ ਜਾਂ ਲੋਕ ਹੀ ਕਰਦੇ ਹੀ ਹੁੰਦੇ ਅਸੀਂ ਕਦੇ ਕੀ ਕਰਦੇ ਕੀ ਨਹੀਂ ਕਰਦੇ ਅਤੇ ਇਹੋ ਜਿਹੀਆਂ ਗੱਲਾਂ 'ਤੇ ਜਿਹੜੀਆਂ ਉਹ ਕਾਮ ਹੀ ਚੱਲਦੀਆਂ ਮੈਂ ਕਿਹਾ ਉਹਨਾਂ ਨੂੰ ਵਿਖਾਉਣ ਦਾ ਕੋਈ ਗੱਲ ਸਾਡੀ ਦੁਨੀਆਂ ਤੋਂ ਇਸ ਤੋਂ ਇਲਾਵਾ ਬਹੁਤ ਸਾਰੀ ਹੋਰ ਗੱਲਾਂ ਸਾਹਮਣੇ ਆਈਆਂ ਅੱਜ ਸੁਖਦੇਵ ਸਿੰਘ ਢੀਂਡਸਾ ਜੀ ਦੇ ਨਾਲ ਦੈਨਿਕ ਸਵੇਰਾ ਦੀ ਗੱਲਬਾਤ ਹੋਈ ਉਸ ਵਿੱਚ ਉਹਨਾਂ ਨੇ ਕਿਹਾ ਕਿ ਕੋਈ ਮਨਮੁਟਾਵ ਨਹੀਂ ਹੈਗਾ ਰੌਲਾ ਸਿਰਫ ਇੱਥੋਂ ਪਿਆ ਕਿ ਉਹ ਮੈਨੂੰ ਕਹਿੰਦੇ ਸੀ ਸ਼੍ਰੋਮਣੀ ਅਕਾਲੀ ਦਲ ਟਕਸਾਲੀ ਦਾ ਪ੍ਰਧਾਨ ਬਣ ਜਾਓ ਮੈਂ ਇਨਕਾਰ ਕਰ ਦਿੱਤਾ ਗੱਲ ਸਿਰਫ ਇੰਨੀ ਕੀ ਤੁਸੀਂ ਕੀ ਕਹਿਣਾ ਹੁੰਦਾ ਕੀ ਕਹਿਣਾ ਸੀ ਨਹੀਂ ਜਿੰਨੇ ਨਾਂ ਕਰ ਦਿੱਤੀ ਆ ਉਹਨੇ ਪਾਰਟੀ ਨਵੀਂ ਬਣਾ ਲਈ ਆ ਸਭ ਕੁਝ ਇਹਦਾ ਮਤਲਬ ਏਕਤਾ ਜਿਹੜੀ ਆ ਚਲੋ ਬ੍ਰਹਮਪੁਰ ਦੇ ਦਿੱਤੇ ਫਿਰ ਏਕਤਾ ਜਿਹੜੀ ਹੋ ਰਹੀ ਸੀਗੀ ਜਿਹੜੀ ਬ੍ਰਹਮਪੁਰ ਨੇ ਕਿਹਾ ਮੈਂ ਸਟੈਪ ਡਾਊਨ ਕਰ ਜਾਣਾ ਇਹ ਛੋਟੀ ਗੱਲ ਨਹੀਂ ਵੱਡੀ ਗੱਲ ਹੈ ਤੇ ਉਹ ਉਹਨੇ ਫਿਰ ਵੀ ਇਹ ਜਿਹੜੀ ਗੱਲ ਸਾਡੀ ਜਿਹੜੀ ਨਹੀਂ ਮੰਨੀ ਤੇ ਏਕਤਾ ਨੂੰ ਢੱਠ ਲਾਈ ਆ ਨਾ
मतलब हुण मन नहीं मिलते, विचार नहीं मिलते, हुण उन्हां नाल जिहड़ी गल पहिलां सीगी उह अज नहीं होंदी। सुखदेव सिंह ढींडसा ने यह गल बयान दिते ने, गल स्पीच दिती है कि टकसाली दल ही साडा, सानू पार्टी बनाउण दी लोड़ नहीं, असीं अकाली दल दे प्रधान सुखबीर सिंह बादल नूं हटाउणा। ਉਹ ਕਹਿੰਦੇ ਕਿ ਉਹਨਾਂ ਨੂੰ ਹਟਾਤਾ ਪਾਰਟੀ ਤਾਂ ਸਾਡੀ, ਸਾਨੂੰ ਪਾਰਟੀ ਬਣਾਉਣ ਦੀ ਨਵੀਂ ਲੋੜ ਹੀ ਨਹੀਂ ਹੈਗੀ। ਉਹ ਕੱਲ ਇਹ ਵੀ ਗੱਲਾਂ ਉਹਨਾਂ ਨੇ ਕੀਤੀ, ਪਾਰਟੀ ਬਣਾਈ ਕਿਉਂ, ਕਦੀ ਪਾਰਟੀਆਂ ਤੋਂ ਬਿਨਾਂ ਮੂਵਮੈਂਟ ਚੱਲਦੀ ਕੋਈ? ਆਪਾਂ ਜਿੰਨਾ ਚਿਰ ਸਭ ਕੁਝ ਦਿੰਦੇ ਹਾਂ, ਕੋਈ ਜਥੇਬੰਦੀ ਬਣਾਉਂਦਾ ਵਾ, ਉਹਦਾ ਨਾਂ ਰੱਖਦਾ ਵਾ, ਤਾਂ ਲੋਕਾਂ ਦੀ ਮੈਂਬਰਸ਼ਿਪ ਬਣਾਉਂਦਾ ਵਾ, ਇਹ ਕਹਿ ਕੇ ਬਣਾਉਂਦਾ ਵੀ ਕਮਿਟਡ ਬੰਦੇ ਨੇ ਉਹ, ਫਿਰ ਮੁੱਕੇ ਜਦੋਂ ਜਦ ਕਰਦੇ ਨੇ, ਸਭ ਕੁਝ ਕਰਦੇ ਨੇ। ਤੇ ਅਸੀਂ ਤੇ ਜਿਹੜੀ ਪਾਰਟੀ ਬਣਾਈ ਆ, ਬਣਾਈ ਵਾਲੇ ਇਹਨਾਂ ਨੇ ਹੁਣ ਮਗਰੋਂ ਕਿਉਂ ਬਣਾਈ, ਸਾਡੇ ਨਾਲ ਇਕੱਠੇ ਕੰਮ ਕਰਦੇ। ਸੰਭਾਵਨਾ ਹੈ ਇਸ ਤਰ੍ਹਾਂ ਦੀ ਵੀ ਅਕਾਲੀ ਦਲ ਤੇ ਦਾਵਾ ਠੋਕਿਆ ਜਾ ਸਕੇ, ਅਕਾਲੀ ਦਲ ਤੁਹਾਡਾ ਹੋ ਜੇ ਬਾਦਲ ਪਰਿਵਾਰ ਨੂੰ ਅਕਾਲੀ ਦਲ ਚੋਂ ਬਾਹਰ ਕਰਦੀ ਹੈ, ਜਿਸ ਤਰੀਕੇ ਨਾਲ ਉਹ ਗੱਲਾਂ ਕਰਦੇ, ਸੰਭਾਵਿਤ ਸੰਭਾਵਨਾ ਹੈਗੀ ਹੈ ਇਸ ਤਰ੍ਹਾਂ ਦੀ? ਤੁਸੀਂ ਇਹ ਗੱਲ ਦੱਸੋ, ਗੱਲਾਂ ਕਰਦੇ ਜਾਂ ਕੁਝ ਹੋਜੂਗਾ? ਇਹ ਤੇ ਐਫਰਟਸ ਕਰਨੀਆਂ ਪੈਣਗੀਆਂ, ਔਰ ਉਹ ਜੁਆਇੰਟਲੀ ਕਰਨੀਆਂ ਪੈਣਗੀਆਂ। ਇਹ ਤੁਹਾਨੂੰ ਮੈਂ ਤੇ ਇਸ ਤਰ੍ਹਾਂ ਸਮਝਾਂ ਕਿ ਉਹਨਾਂ ਚਿਰ ਤੱਕ ਬਾਦਲਾਂ ਤੋਂ ਜਾਂ ਕਿਸੇ ਤੋਂ ਜੇ ਤੁਸੀਂ ਕਹੋ ਗੱਲਾਂ ਬਾਤਾਂ ਦੇ ਨਾਲ ਸਟਕਾਰਾ ਹੋਊ ਕਾਂਗਰਸ ਤੋਂ, ਇਹ ਨਹੀਂ ਹੋ ਸਕਦਾ ਜਿੰਨਾ ਚਿਰ ਤੱਕ ਪੰਜਾਬ ਦੇ ਸਾਰੇ ਜਿਹੜੇ ਛੋਟੇ ਮੋਟੇ ਗਰੁੱਪ ਨੇ, ਵੱਡੇ ਛੋਟੇ, ਇਹ ਸਾਰੇ ਰਲ ਕੇ ਇੱਕ ਪਲੇਟਫਾਰਮ ਦੇ ਉੱਤੇ ਗਏ ਹਨ। ਜੇ ਇਹਨਾਂ ਨੇ ਆਪੋ ਆਪਣੀਆਂ ਡੱਬੜੀਆਂ ਵਜਾਉਣੀਆਂ ਤਾਂ ਵਜਾਉਂਦੇ ਰਹਿਣ, ਲੇਕਿਨ ਘੱਟੋ ਘੱਟ ਨਹੀਂ ਤਾਂ ਇੱਕ ਪ੍ਰੋਗਰਾਮ ਬਣਾ ਲੈਣ, ਉਹ ਪ੍ਰੋਗਰਾਮ ਦੇ ਤਹਿਤ ਇਕੱਠੇ ਸਟੇਜਾਂ ਦੇ ਉੱਤੇ ਜਾਣ, ਜੇ ਗੱਲਾਂ ਕਰਨ, ਬਾਤਾਂ ਕਰਨ, ਪ੍ਰਚਾਰ ਕਰਨ, ਅਤੇ ਜਦੋਂ ਸਮਾਂ ਆਵੇ ਵੋਟਾਂ ਦਾ, ਅਤੇ ਉਦੋਂ ਜਿਹੜੀਆਂ ਵਾ ਜਿੱਤਣ ਦਾ ਕਿਸੇ ਦਾ ਕੱਦ ਪੁੱਤ ਹੈਗਾ, ਜਿਹੋ ਜਿਹੀ ਲੋਕਾਂ ਦੇ ਵਿੱਚ ਸੇਹ ਹੈਗੀ ਆ, ਉਹਨੂੰ ਕੁਰਬਾਨੀ ਦਾ ਮਾਦਾ ਰੱਖ ਕੇ ਅਤੇ ਉਹ ਤਰ੍ਹਾਂ ਦੀ ਫੈਸਲੇ ਕਰਨਾ। ਆਉਣ ਵਾਲੇ ਦਿਨਾਂ 'ਚ ਸੰਭਾਵਨਾ ਹੈਗੀ ਹੈ ਕਿ ਇਕੱਠੇ ਬੈਠ ਸਕੋ, ਇੱਕ ਜਗ੍ਹਾ 'ਤੇ ਬੈਠ ਕੇ ਮੀਟਿੰਗ ਕਰ ਸਕੋ, ਜਾਂ ਫਿਰ ਜਿਸ ਤਰੀਕੇ ਨਾਲ ਜੋ 7 ਤਰੀਕ ਨੂੰ ਹੋ ਗਿਆ, ਜੋ ਅੱਜ ਹੋ ਰਿਹਾ, ਇਸ ਤੋਂ ਬਾਅਦ ਤੁਹਾਡਾ ਮਨ ਹੀ ਨਹੀਂ ਮਿਲਦਾ ਕਿ ਅਸੀਂ ਜਦੋਂ ਉਹਨਾਂ ਨੂੰ ਪਾਰਟੀ ਨਵੀਂ ਬਣਾਉਣੀ, ਮੈਂ ਵੀ ਕਿਉਂ ਨਾ ਕੀ ਕਰੂੰਗਾ? ਜਦੋਂ ਕਹਿੰਦਾ ਸਭ ਮੇਰੀ ਭੈਣ ਪ੍ਰਧਾਨ ਵੀ ਛੱਡੀ, ਤੁਸੀਂ ਬਣ ਜਾਓ, ਉਹ ਪ੍ਰਧਾਨ ਬਣ ਜਾਂਦੇ ਤੇ ਮੈਂ ਉਹਦਾ ਸਿਪਾਹੀ ਬਣ ਕੇ ਕੰਮ ਕਰਦਾ। ਹੁਣ ਸੰਭਾਵਨਾ ਨਹੀਂ ਹੈਗੀ, ਮੈਨੂੰ ਨਹੀਂ ਲੱਗਦੀ। ਧੰਨਵਾਦ। ਬਾਕੀ ਆਉਣ ਵਾਲੇ ਸਮੇਂ ਦਾ ਕੋਈ ਪਤਾ ਨਹੀਂ ਹੁੰਦਾ, ਪਰ ਮੇਰਾ ਖਿਆਲ ਮੈਨੂੰ ਨਹੀਂ ਹੁੰਦਾ। ਧੰਨਵਾਦ ਪ੍ਰੰਤੂਰ ਸਾਹਿਬ, ਤੁਹਾਡੀ ਸਿਹਤ ਸਰਦਾਰ ਹੋਵੇ ਜਲਦੀ, ਤੁਸੀਂ ਠੀਕ ਹੋ। ਅਤੇ ਇਹਨੇ ਟਕਸਾਲੀ ਲੀਡਰ ਜੋ ਕਿ ਸਿੱਧੇ ਤੌਰ 'ਤੇ ਆਰੋਪ ਲਗਾ ਦੇਣ ਕਿ ਜਿਸ ਤਰੀਕੇ ਨਾਲ ਅਸੀਂ ਮੁੱਦਾ ਲੈ ਕੇ ਚੱਲੇ ਸੀ, ਜਿਸ ਤਰੀਕੇ ਦੀ ਆਈਡੀਓਲੋਜੀ ਲੈ ਕੇ ਚੱਲੇ ਸੀ, ਕਿਤੇ ਨਾ ਕਿਤੇ ਉਹ ਵਫਾ ਨਹੀਂ ਪਈ। ਕੁਛ ਲੀਡਰਾਂ ਨੇ ਸਾਥ ਨਹੀਂ ਦਿੱਤਾ, ਜਿਹੜੇ ਕੱਲ੍ਹ ਤੱਕ ਨਾਲ ਸੀ ਉਹ ਅੱਜ ਲੀਡਰ ਨਾਲ ਨਹੀਂ ਦਿਖ ਰਹੇ, ਅਤੇ ਇਸ ਤਰੀਕੇ ਦੀਆਂ ਗੱਲਾਂ ਬਾਤਾਂ ਤੋਂ ਬਾਅਦ ਵੀ ਉਹ ਇਕੱਠੇ ਹੋਣ ਦੀ ਕੋਈ ਸੰਭਾਵਨਾ ਹਾਲੇ ਤੱਕ ਨਹੀਂ ਦਿਖ ਰਹੀ। ਕੈਮਰਾਮੈਨ ਦੀਪਕ ਦੇ ਨਾਲ ਰਵਿੰਦਰ ਸਿੰਘ, ਦੈਨਿਕ ਸਵਰ ਟੀਵੀ, ਚੰਡੀਗੜ੍ਹ। ਆਲ ਵਰਲਡ ਓਪਨ ਚੈਲੰਜ 17 ਟਾਈਮ ਗੋਲਡ ਮੈਡਲਿਸਟ ਮੀਆਂ ਰਫੀਕ ਮੁਹੰਮਦ, ਪੰਡਿਤ ਮੌਲਵੀ ਬੇਗਮ ਤਾਂਤਰਿਕ, ਇਹਨਾਂ ਚੋਰਾ ਠੱਗਾਂ ਤੋਂ ਸਾਵਧਾਨ। ਸਪੈਸ਼ਲਿਸਟ ਵਸ਼ੀਕਰਨ, ਸੱਟਾ ਨੰਬਰ, ਲਵ ਮੈਰਿਜ, ਪਤੀ ਪਤਨੀ ਚ ਅਨਬਨ, ਵਿਦੇਸ਼ ਚ ਪੱਕਾ ਹੋਣਾ, ਕਾਰੋਬਾਰ ਦਾ ਨਾ ਚੱਲਣਾ, ਸਿਰਫ 31 ਘੰਟਿਆਂ ਵਿੱਚ ਸਮਾਧਾਨ। ਫ੍ਰੀ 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 ਮੀਆਂ ਰਫੀਕ ਮੁਹੰਮਦ, ਮੋਬਾਈਲ 84374 94648, 84374 94648।